सत श्री अकाल जी, वाहेगुरु जी का खालसा, वाहेगुरु जी की फतेह। अज की गलबात जिहड़ी कुछ पॉलिसीज़ नूं लैके आपां गलबात करांगे, जिहड़ी बड़ी जरूरी आ, क्योंकि अज साडे जथेबंदियां दी जिहड़ी लीडरशिप आ जां साडे आगू आ किसान आगू, उहनां दी सरकार नाल मीटिंग होई। सरकार नाल अज दी मीटिंग च संगत नूं बड़ियां आसां सी, क्योंकि जिवें सानूं साडे आगूआं ने पिछली मीटिंग च यह दस्या भी सरकार का रवैया वो बड़ा चंगा रहा, तो सरकार साडियां गल्लां मंनदी आ, तो हो सकता अगली मीटिंग च कोई हल निकल आवे। सो असी बड़े आसवंद सी भी इस मीटिंग च कोई हल निकलूगा, पर एक बारी फिर मीटिंग बेसिट्टा रही। सो हुण जिस मोड़ ते जां जिथे संघर्ष जिहड़े पड़ा ते पहुँच गया, सानू यह समझ लेना चाहिए भी इदू बाद संघर्ष की या सरकार की जिहड़ी इदू बाद रणनीति होगी वह करड़ी होगी, वह थोड़ा जिहा करड़ा करनगे ते सानू भी करना पवेगा। सो इस खातर थोड़ा जिहा विश्लेषण करना, एनालाइज करना इस संघर्ष नू बड़ा जरूरी आ, ते आपस च एक कोआर्डीनेशन पैदा करनी बड़ी जरूरी आ, टीम वर्क पैदा करना साडे लई बड़ा जरूरी आ। साडे लई जदों मैं कहना वो साडे किसान आगूआं च ते साडे च। सो इस ते आपां गलबात करदे आ। सब तो पहला सानू इस संघर्ष का जिहड़ा मूल खांसा की आ ते इहदा दायरा किड्डा क वड्डा, ये गल समझनी चाहीदी आ। ਇਹ ਕਿਉਂ ਸਮਝਣੀ ਚਾਹੀਦੀ ਆ? ਕਿਉਂਕਿ ਇਸ ਗੱਲ 'ਚ ਕੋਈ ਸ਼ੱਕ ਨਹੀਂ ਵੀ ਇਹ ਕਿਸਾਨੀ ਸੰਘਰਸ਼ ਆ। ਕਿਸੇ ਵੇਲੇ ਜਦੋਂ ਪਹਿਲਾਂ ਕਿਤੇ ਕਿਸਾਨੀ ਸੰਘਰਸ਼ ਪੈਦਾ ਹੋਏ ਆ ਤਾਂ ਉਹ ਕਿਸਾਨਾਂ ਦੇ ਸੰਘਰਸ਼ ਹੁੰਦੇ ਸੀ, ਕਿਸਾਨ ਹੀ ਲੜਦੇ ਸੀ ਅਤੇ ਕਿਸਾਨ ਜਥੇਬੰਦੀਆਂ ਦੇ ਆਗੂ ਉਸ ਸੰਘਰਸ਼ ਦੀ ਅਗਵਾਈ ਕਰਦੀਆਂ ਸੀ ਅਤੇ ਉਸ ਵੇਲੇ ਸਮੇਂ ਸਮੇਂ 'ਤੇ ਸਰਕਾਰਾਂ ਨਾਲ ਉਹ ਲੜਾਈ ਲੜਦੀਆਂ ਸੀ। ਇਸ ਗੱਲ 'ਚੋਂ ਅਸੀਂ ਮੁਨਕਰ ਨਹੀਂ ਹੋ ਰਹੇ। इस संघर्ष विच भी जे असीं इह गल समझिए, किसान जथेबंदियां दे आगूआं ने किसे इशू नूं रैकगनाइज़ कीता, या इह कह लईए इस जिहड़े नवें कानून बणे आ इस इशू नूं उन्हां ने पछाणिया, इस गल दे उत्ते फिर लामबंदी होई, उह भी किसान जथेबंदियां ने आपदे कैडर दे थ्रू कीती। इस गल तों भी मुनकर नहीं हो सकदे। इह गल बिल्कुल सेरा किसान जथेबंदियां ते आगूआं नूं जांदा भी सारी ਜਿਹੜੀ ਇਸ਼ੂ ਨੂੰ ਪਛਾਣਨ ਤੋਂ ਲੈ ਕੇ ਲਾਮਬੰਦੀ ਤੱਕ ਦਾ ਸਫ਼ਰ ਆ ਉਹ ਬਾਖੂਬੀ ਸਾਡੇ ਕਿਸਾਨ ਆਗੂਆਂ ਨੇ ਨਿਭਾਇਆ। ਪਰ ਹੁਣ ਇਹਦਾ ਮੂਲ ਖਾਂਸਾ ਕੀ ਆ ਇਹ ਸਾਨੂੰ ਸਮਝਣਾ ਚਾਹੀਦਾ। ਜੋ ਸੰਘਰਸ਼ ਦਾ ਹੁਣ ਰੂਪ ਸਾਡੇ ਸਾਹਮਣੇ ਆ ਰਿਹਾ ਅਤੇ ਜਿਸ ਤਰ੍ਹਾਂ ਦੀ ਵਿਆਪਕ ਪਾਰਟੀਸਪੇਸ਼ਨ ਜਾਂ ਸ਼ਮੂਲੀਅਤ ਸਾਹਮਣੇ ਆ ਰਹੀ ਆ, ਉਸ ਗੱਲ ਤੋਂ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਅਤੇ ਇਹ ਗੱਲ ਮੰਨ ਵੀ ਲੈਣੀ ਚਾਹੀਦੀ ਆ ਵੀ ਇਹ ਇਕੱਲੇ ਕਿਸਾਨਾਂ ਦਾ ਸੰਘਰਸ਼ ਨਹੀਂ ਰਿਹਾ। ਹਾਲਾਂਕਿ ਮੈਂ ਵੀ किसान परिवार चो हाँ, सारी जिंदगी दादे ने प्यो ने किसानी ही की आ, तो किसान परिवार नाल संबंधित हाँ, पर यह गल इस करके सानू समझ लेनी चाहिए क्योंकि यदा दायरा बहुत वड्डा हो गया। तो यह इस संघर्ष का खासियत भी है, इस संघर्ष की यदा खासा जड़ा वो कला किसानों का संघर्ष नहीं रहा, हूँ यह जो संघर्ष आई व्यापक शमूलीयत आ वह बहुत होर वर्गों की भी हो रही है। तुसी देखो साढ़े चाहे नहिंग सिंह फौजां बैठियां, साढ़े जिहड़े बुद्धिजीवी आ वह आ रहे आ, साढ़े इत्थे जिहड़े पुलिस अफसर आ वह आपदियां नौकरियां छड के आ रहे आ, साढ़े जिहड़े टीचर्स आ जां जिहड़े प्रोफेसर्स आ वह आ रहे आ। सो किस तरह की मेरा जिहड़ा एक किता सी कलाकार जां कला नाल संबंध खेत्र चों असी आ गए, क्योंकि ਇਹ ਗੱਲ ਅਸੀਂ ਪਹਿਲੇ ਦਿਨ ਤੋਂ ਸਮਝ ਲਈ ਅਤੇ ਇਹ ਗੱਲ ਹਮੇਸ਼ਾ ਪਹਿਲੇ ਦਿਨ ਤੋਂ ਸ਼ੰਭੂ ਮੋਰਚੇ ਰਾਹੀਂ ਅਸੀਂ ਰੱਖੀ ਵੀ ਇਹ ਲੜਾਈ ਇਕੱਲੀ ਆਰਥਿਕ ਲੜਾਈ ਨਹੀਂ ਆ, ਇਕੱਲੀ MSP ਦੀ ਲੜਾਈ ਨਹੀਂ ਆ, ਗੱਲ ਸਾਡੀ ਹੋਂਦ ਦੀ ਆ। ਜਦੋਂ ਹੋਂਦ ਦੀ ਲੜਾਈ ਆ ਸੋ ਇਹੋ ਜੀ ਵਿਆਪਕ ਪਾਰਟੀਸਪੇਸ਼ਨ ਹੋਣੀ ਲਾਜ਼ਮੀ ਸੀ ਅਤੇ ਉਹ ਸਾਨੂੰ ਦਿਖ ਵੀ ਰਹੀ ਆ। ਸੋ ਇਹ ਗੱਲ ਸਾਡੇ ਕਿਸਾਨ ਆਗੂਆਂ ਨੂੰ ਸਾਡੀ ਬੇਨਤੀ ਆ ਵੀ ਇਹ ਗੱਲ ਉਹਨਾਂ ਨੂੰ ਮੰਨ ਲੈਣੀ ਚਾਹੀਦੀ ਆ। ਇਸ ਸੰਘਰਸ਼ ਦਾ ਜਿਹੜਾ ਦਾਇਰਾ ਉਹ ਐਡਾ ਵੱਡਾ ਹੋ ਗਿਆ ਵੀ ਇਸ ਸੰਘਰਸ਼ ਦੀ ਅਗਵਾਈ ਆ ਜਿਹੜੀ ਉਹ ਅਕਾਲ ਪੁਰਖ ਵਾਹਿਗੁਰੂ ਆਪ ਕਰ ਰਹੇ ਆ, ਉਹ ਸਾਡੀਆਂ ਅਕਲਾਂ ਤੋਂ ਗਿਣਤੀਆਂ ਹਾਂਜੀ। ਸੋ ਇਸ ਸੰਘਰਸ਼ ਦਾ ਦਾਇਰਾ ਸਾਡੀਆਂ ਅਕਲਾਂ ਤੋਂ ਸਾਡੀਆਂ ਗਿਣਤੀਆਂ ਮਿਣਤੀਆਂ ਤੋਂ ਬਹੁਤ ਵੱਡਾ ਹੋ ਚੁੱਕਿਆ। ਉਹਦਾ ਪ੍ਰਤੱਖ ਉਦਾਹਰਨ ਸਾਡੇ ਸਾਹਮਣੇ ਇਹ ਆ ਵੀ ਜਿਸ ਦਿਨ 26 ਨਵੰਬਰ ਨੂੰ ਅਸੀਂ ਸ਼ੰਭੂ ਤੋਂ ਤੁਰੇ ਸੀ
ਤੇ ਕਿਸਾਨ ਜਥੇਬੰਦੀਆਂ ਦੇ ਜਾਂ ਸਾਡੇ ਆਗੂਆਂ ਦਾ ਜਿਹੜਾ ਪਲਾਨ ਇਹ ਸੀ ਵੀ ਅਸੀਂ ਸ਼ੰਭੂ ਤੇ ਬਹਿ ਜਾਾਂਗੇ ਜਾਂ ਉਧਰ ਖਨੌਰੀ ਵਾਲੇ ਪਾਸੇ ਖਨੌਰੀ ਬਹਿ ਜਾਣਗੇ ਜਾਂ ਜਿੱਥੋਂ ਜਿੱਥੋਂ ਵੀ ਅਸੀਂ ਦਿੱਲੀ ਵੱਲ ਪਰ ਅਕਾਲ ਪੁਰਖ ਵਾਹਿਗੁਰੂ ਦਾ ਵਰਤਾਰਾ ਇਹ ਵਾਪਰਿਆ ਵੀ ਉੱਥੇ ਅਕਾਲ ਪੁਰਖ ਵਾਹਿਗੁਰੂ ਨੇ ਸੰਗਤ ਦੇ ਰਾਹੀਂ ਆਪ ਫੈਸਲੇ ਦਵਾਏ ਸੰਗਤ ਉਹਨਾਂ ਬਾਰਡਰਾਂ ਤੇ ਨਹੀਂ ਬੈਠੀ ਤੇ ਦਿੱਲੀ ਨੂੰ ਆ ਕੇ ਘੇਰ ਲਿਆ ਬੋਲੇ ਸੋਨਿਹਾਲ ਸੋ ਦਿੱਲੀ ਨੂੰ ਆ ਕੇ ਘੇਰ ਲਿਆ ਜਦੋਂ ਅਸੀਂ ਦਿੱਲੀ ਨੂੰ ਘੇਰੀ ਬੈਠੇ ਹਾਂ ਇਹ ਗੱਲ ਜਾਂ ਇਹ ਵਰਤਾਰਾ ਕਿਸੇ ਜਥੇਬੰਦੀ ਜਾਂ ਕਿਸੇ ਬੰਦੇ ਨੇ ਜਾਂ ਕਿਸੇ ਵਿਅਕਤੀ ਨੇ ਇਹ ਗੱਲ ਨਹੀਂ ਸੋਚੀ ਸੀ ਇਹ ਉਹਨਾਂ ਗਿਣਤੀਆਂ ਮਿਣਤੀਆਂ ਤੋਂ ਤੇ ਸਾਡੀਆਂ ਅਕਲਾਂ ਤੋਂ ਪਰਾਂ ਦੀ ਗੱਲ ਹੋਈ ਅਗਲੀ ਗੱਲ ਜਿਹੜੀ ਸਾਨੂੰ ਇੱਕ ਹੋਰ ਸਮਝ ਲੈਣੀ ਚਾਹੀਦੀ ਹੈ ਵੀ ਜਿੱਦਾਂ ਅਸੀਂ ਦਿੱਲੀ ਆ ਕੇ ਇੱਥੇ ਬੈਠੇ ਕੁੰਡਲੀ ਬਾਰਡਰ 'ਤੇ ਉਦੇ ਜਥੇਬੰਦੀਆਂ ਦਾ ਫੈਸਲਾ ਇਹ ਸੀ ਵੀ ਬਰਾੜੀ ਦੇ ਗਰਾਊਂਡ 'ਚ ਚੱਲਦੇ ਹਾਂ ਪਰ ਫਿਰ ਸੰਗਤ ਨੇ ਫੈਸਲਾ ਲਿਆ ਵੀ ਬਰਾੜੀ ਨਹੀਂ ਅਸੀਂ ਤਾਂ ਇੱਥੇ ਹੀ ਬੈਠਾਂਗੇ ਸੋ ਇਹ ਦੋ ਪ੍ਰਤੱਖ ਧਾਰਨਾ ਸਾਡੇ ਸਾਹਮਣੇ ਆ ਜਿਹ ਤੋਂ ਸਾਨੂੰ ਇਹ ਪਤਾ ਲੱਗਦਾ ਵੀ ਇਹ ਸਾਡੀਆਂ ਗਿਣਤੀਆਂ ਮਿਣਤੀਆਂ ਤੋਂ ਸਾਡੀਆਂ ਅਕਲਾਂ ਤੋਂ ਪਰਾਂ ਦੀਆਂ ਗੱਲਾਂ ਹੋ ਰਹੀਆਂ ਅਤੇ ਇਸ ਸੰਘਰਸ਼ ਦੀ ਅਗਵਾਈ ਅਕਾਲ ਪੁਰਖ ਵਾਹਿਗੁਰੂ ਆਪ ਕਰ ਰਹੇ ਆ ਇੱਥੇ ਕਿਸੇ ਜਥੇਬੰਦੀ ਦੀ ਅਗਵਾਈ ਨਹੀਂ ਆ ਕਿਸੇ ਵਿਅਕਤੀ ਦੀ ਅਗਵਾਈ ਨਹੀਂ ਆ ਇਸ ਲਈ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਜਾਂ ਇੱਕ ਡਿਵਾਈਨ